लोकसभा चुनाव को लेकर तीसरा गठबंधन दो चार दिनों में ब्रह्मपुरा। अकाली दल टकसाली के प्रधान जत्थेदार रणजीत सिंह ब्रह्मपुरा ने बताया कि आगामी लोकसभा चुनावों को लेकर पंजाब में तीसरा गठबंधन अगले दो चार दिनों में बन जाएगा। असीं आने वाले जो इलेक्शन ने उहदे बारे अपनी पार्टी का जो प्रोग्राम है वो सारे नूं दस्सिया। ਇਹ ਜਿਹੜਾ ਤੀਜਾ ਫਰੰਟ ਆ ਪੰਜਾਬ 'ਚ ਬਣਨ ਜਾ ਰਿਹਾ, ਇੱਕ ਮਤਲਬ ਕਿੰਨੇ ਕੁ ਦਿਨਾਂ ਤੱਕ ਆਸ ਆ ਤੁਹਾਨੂੰ ਕਿ ਇਹ? ਵੇਖੋ ਜੀ, ਜਿਹੜੀ ਪਿਛਲੀ ਸਾਡੀ ਮੀਟਿੰਗ ਹੋਈ ਸੀ ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਅਤੇ ਉਹਦੇ ਵਿੱਚ ਬੈਂਸ ਬਰਦਰ ਖਹਿਰਾ ਸਾਹਿਬ ਅਤੇ ਉਹਦੇ ਵਿੱਚ ਕੋਈ ਹੋਰ ਵੀ ਲੋਕ ਜਿਹੜੇ ਆ ਉਹ ਆਏ ਸੀ, ਅਸੀਂ ਵੀ ਗਏ ਸਾਂ ਵਿੱਚ। ਅਤੇ ਇਹ ਤਿੰਨ ਚਾਰ ਪਾਰਟੀਆਂ ਦਾ ਜਿਹੜਾ ਪੋਈ ਦੀ ਉਸ ਦਿਨ ਸਹਿਮਤੀ ਹੋ ਗਈ ਸੀ, ਲੇਕਿਨ ਫਾਈਨਲ ਇੱਕ ਦੋ ਦਿਨਾਂ ਦੇ ਵਿੱਚ ਹੋ ਜਾਊਗਾ। ਉਹ ਤਾਂ ਚੰਗਾ ਕੀਤਾ, ਪਹਿਲਾਂ ਹੀ ਦੋ ਸਾਲ ਕਰ ਲੈਣਾ ਚਾਹੀਦਾ ਸੀ, ਸਭ ਕੁਛ ਪਤਾ ਸੀ। ਬਾਦਲ ਸਾਹਿਬ ਦੀਆਂ ਸਰਕਾਰ ਡੇਢ ਸਾਲ ਰਹੀ, ਅੱਖਾਂ ਮੀਟ ਛੱਡੀਆਂ, ਉਹਨਾਂ ਨੂੰ ਇਹ ਵੀ ਪਤਾ ਸੀ ਕਿ ਸਰਸਾ ਸਾਧ ਦਾ ਬੰਦਿਆਂ ਦਾ ਹੱਥ ਆ, ਪਰ ਉਹਨਾਂ ਨੂੰ ਉਹਦੀ ਮਿਲੀ ਭਗਤ ਸੀ, ਕੋਈ ਕੰਮ ਨਹੀਂ ਕੀਤਾ। ਆਹ ਸਰਕਾਰ ਆਈ ਆ ਕਾਂਗਰਸ ਦੀ ਅਤੇ ਇਹਨਾਂ ਨੇ ਉਹ ਸਾਰੀ ਪੁੱਛ ਪੜਤਾਲ ਕਰਕੇ ਐਸ ਆਈ ਟੀ ਬਣਾਈ, ਉਹਦਾ ਕਰਕੇ ਹੁਣ ਉਹਨੂੰ ਫੜਿਆ। ਤੁਹਾਨੂੰ ਆਸ ਆ ਵੀ ਇਹ ਜਿਹੜਾ ਵਾ ਬਾਈਬਲ ਕਲਾਂ ਕਾਂਡ ਜਾਂ ਜੋ ਵੀ ਘਟਨਾਕ੍ਰਮ ਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਇਹ ਮੌਜੂਦਾ ਕਾਂਗਰਸ ਸਰਕਾਰ ਦੇ ਉੱਤੇ ਚੜ੍ਹੇਗੀ? ਵੇਖੋ ਜੀ, ਪਤਾ ਤਾਂ ਹੁਣ ਰੱਖੋ, ਲੋਕਾਂ ਦੀ ਆਵਾਜ਼ ਤਾਂ ਰੱਬ ਦੀ ਆਵਾਜ਼ ਹੁੰਦੀ ਆ। ਸਾਰੀ ਦੁਨੀਆ ਇਹ ਕਹਿੰਦੀ ਆ ਵੀ ਜਿਹੜੇ ਦੋਸ਼ੀ ਆ ਕੌਣ ਦੋਸ਼ੀ ਆ, ਕਿਉਂਕਿ ਜੇ ਲੋਕਾਂ ਨੂੰ ਪਤਾ ਤਾਂ ਸਰਕਾਰ ਨੂੰ ਏਜੰਸੀ ਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ। ਅਸੀਂ ਤਾਂ ਚਾਹੁੰਦੇ ਲੇਟ ਹੋ ਗਏ, ਪਰ ਜੇ ਹੁਣ ਲੇਟ ਹੋ ਗਏ ਆ ਤੇ ਚਲੋ ਹੁਣ ਹੀ ਸਹੀ, ਸਾਰਿਆਂ ਨੂੰ ਫੜ ਕੇ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਜੋ ਇਸ ਭਾਗ। ਕਿੰਨੀਆਂ ਸੀਟਾਂ ਦੀ ਸਹਿਮਤੀ ਬਣਦੀ ਪਈ ਹੈ? ਸੀਟਾਂ ਜੀ ਅਜੇ ਤੇ ਸੀਟਾਂ ਬਾਰੇ ਨਹੀਂ ਕੀਤਾ, ਅਜੇ ਤੇ ਗਠਬੰਧਨ ਅਸੂਲਾਂ ਤੇ ਖਾਮ ਖਿਆਲ ਪਾਰਟੀਆਂ ਦੇ ਇਕੱਠੇ ਹੋਏ ਆ। ਸੀਟਾਂ ਦਾ ਵੀ ਤੁਹਾਨੂੰ ਦੋ ਚੌਂ ਦਿਨਾਂ 'ਚ ਪਤਾ ਲੱਗ ਜੂ। ਲੇਟ ਨਹੀਂ ਹੋ ਜਾਣਗੇ? ਨਹੀਂ, ਕੋਈ ਲੇਟ ਨਹੀਂ, ਅਜੇ 4 ਮਹੀਨੇ ਪਏ ਇਲੈਕਸ਼ਨ 'ਚ।